डब्बे में रख बस चाचा जी आवाज़ बंद कर दे एक मिनट जरा क्यों जी ਤੁਸੀਂ ਕਹਿ ਰਹੇ उधर आवाज़ आ रही यार ग्रीन कलर माशाल्लाह मामा फोन आया थे यार माशाल्लाह चीज़ होवे तो माशाल्लाह बंदा कहंदा इन्हें चीज़ नहीं कहना चाहिए हैगा क्यों यार अल्लाह भी 33 वाट फास्ट चार्जर ठीक हो गया 33 वाट का आ गया चार्जर आज ये केबल आ गई अल्लाह फर कवर भी तेन मिल गया नाल ही फ्री तेन कवर कहते फ्री ले लो लोकल होना ले लोकल लिखा मम्मा ਉਹ ਕਈ ਉਹ ਜਿਹੜਾ ਮੇਰੇ ਕੋਲ ਹੋਣ ਪਿਆ ਸੀ हाँ फारग सीगा ਹੈ ਸਾਰਾ ਜਾਨੂੰ ਓਏ ਮੈਂ ਚਲਾਉਣਾ ਵੀ 5-6 ਮਹੀਨੇ ਬਸ अच्छा ਮੈਂ ਫਿਰ ਲੈਣਾ ਵਾ 13 ਪ੍ਰੋ ਮੈਕਸ ਲਾ ਲੈਣਾ चंगी गल आ ਇਹ ਵੀ ਸ਼ਾਇਦ ਇਹ ਹੋਇਆ ਇਹ ਵੀ ਨਵਾਂ ਰੱਖ ਲੈਣਾ ਕਿਉਂਕਿ ਤੈਨੂੰ ਪਤਾ ਫਿਰ ਉਹ ਨੋਨ ਪੀਟੀ ਵੀ ਹੁੰਦੇ ਨੋਨ ਪੀਟੀ ਲੈਣਾ ਕੀ ਹੈ ਤੇਰਾ ਓਏ ਅੱਛਾ ਜੀ ਚਾਚਾ ਲੱਗਦਾ ਆਸ਼ਕ वो भी डब्बा घर से खोल लेगा ਮਸ਼ੀਨ ਦੇ ਵਿੱਚ ਲੈ ਕੇ ਉਹੀ ਤੇ ਮੈਨੂੰ ਕਰਨਾ ਦੇ ਮੋੜ ਜਾਣ ਕਰੀ ਆਣਾ ਐ ਉਹਨਾਂ ਨੂੰ ਜੁੜ ਗਏ ਅਸੀਂ ਮਾੜੇ ਬੰਦੇ ਨੇ ਭਾਈ ਨਹੀਂ ਜਦੋਂ ਪੈਸੇ ਭਰੇ ਹੋਣ ਤੇ ਫਿਰ ਇਹ ਕੰਮ ਆਸੇ ਨਹੀਂ ਮਹਿਮਾਨ ਨੂੰ ਮਹਿਮਾਨ ਆਪਣੇ ਸੀ ਨਾ ਮਤਲਬ 628 ਸੀ ਕਿ 428 ਸੀ ਕਿਹੜਾ ਤੇਰਾ ਮੈਂ ਲਿਆ जाके पहले और जाने दे